حاضرین گرامی توجہ کریا ہے جناب حضرت لقمان تے کیڈا ڈاڈا حکیم ہے کیڈا ڈاڈا طبیب ہے اج کل والے ہار نہیں کہ لگا تا لگا نہیں تے رل گسلا وگا چار پانچ دوائیاں گوڑیاں مکس کرو دیو جیڑی پے گئی انج نہیں تھپے دوائیاں دے چائے جیڑی ٹھک گئی نہیں بادشاہ اپنے زمانے دا اسے دور دا عزیز صاحب اودی اولاد کوئی نہ جوگی بلائے نچومی بلائے اوے کرو حساب تے میں دسو میری اولاد ہو سی یا کوئی نہ انہاں دسیا جناب مبارک ہوے اور اے تاریاں دی چال پئی دستی ہے رب سونا جناب نو بیٹا عطا فرمائے گا حاضرین گرامی بادشاہ بڑا خوش ہویا سنیا ہے تے وقت نچومیاں دے چہرے تے پریشانی آ گئی بادشاہ سوال کردا اوے خیر ہے ہن مبارکاں پہ دین دی آئے ہن پریشانی آ گئی ہے آکھن لگے جناب تیرا بیٹا 7 سال زندہ رہا سی 7 سال تو بعد اونوں سپ لڑے گا موت آ جائے گی تیرا بیٹا مر جائے گا یاد رکھیا اے اولاد نہ ہو بنا اے بھی دکھ اے بھی آزمائش ہے لیکن اولاد نہ ہو بنا اے اس تو بڑی آزمائش ہے اولاد نہ ہونا لیکن اولاد ہو گئی اس تو بھی بڑی آزمائش انہوں تو ایک دکھ آئے گا کہ اولاد نہیں اولاد انہوں یہ دکھ آجے دودھ نہیں پیتا آجے سا ہو کے پیار آج انہوں ٹھاڑے لگ گئے آج ہسپتال چلو آج فلانے پاسے چلو آج یہ مت بندو سی ایدی تربیت نہ ہو اے گناہگار بنیا اے سیاکار بنیا اے ڈاکو بنیا اے بے حیا بن گیا اے بے نمازی بنیا اس نے روزے نہ رکھے رب یاد نہ کیتا تامی بروز قیامت کو سکیوں میں ہاں دس تے تربیت کیوں نہیں دی توجہ ہے حاضرین گرامی غور کریا جناب حضرت لقمان دا بیٹا بیمار ہویا ہن پہلے یہ بھی سنو حکمت بادشاہ کے نجومیو اگر سپ دا کٹا جان سکدے ہو کہ سپ ڈنگ مارے گا یہ حساب لگاؤ ایسا کوئی یقین اس گور اندر ہو سی جڑا میرے بچے دے سپ دے ڈنگے دا علاج کرے سی انہاں دسیا جناب لقمان علاقہ ڈھونڈو علاقہ دسایا بلاؤ بلا کے لے آئے بادشاہ کیا میرا پتر ہے 7 سال بعد فلانا دیاڑے اینو ڈنگ مارے گا سپ لٹنے لہذا تے 4 دن پہلے آن کے میرے پتر دے نال بہ جاونے جدو سپ ڈنگ مارے تے علاج کرنا ہے دیکھو نا انسان کس حد تک چلیا ویندا ہے میرے رب دی جو منشا ہوئے کیا حکیم کیا ڈاکٹر کیا بادشاہ ہے کوئی رب کے سامنے آنے والا بولو بولو ذرا سارے کیا مریض صرف گھر دے وچ مرد بندے بہن کرے دلنا کدی ہسپتال اپڑ گیا ہو گیا بچ گیا ہو گیا کیا ہسپتال اندر ڈاکٹر دے ہتھ وچ بندے نہیں مردے لہذا پتا چلیا بچا منا لی رات رب دی اے گولیاں نہیں اے پینڈول نہیں سمجھ آ گئی ہن توجہ آپ بچن دوا ڈاکٹر نے حکیم نے بادشاہ نے کہہ دیتا تے آمنے ڈیل ڈن ہو گئی کہ جناب فلانا سال فلانے دیاڑے میں تواڈے کول آ جاسا توجہ دے آئے جناب حضرت لقمان 8 دن پہلے نکلے گھروں تے پہنچے قریب آئے اس بادشاہ دی سلطنت دے اودے شہر دے جنگل چ گزر رہے ایک سپ سامنے آ گیا سپ آکھن لگا لقمان کدے لقمان کدے جناب لقمان نے دسیا کہ بادشاہ نے پتر نو کل سپ لڑنے اودے علاج واسطے جا رہے سپ آتا ہے او میں جس لڑنے اچھا جی انہیں آکھیا او کل تک کل نے سب بولیا آج مقابلہ کرنے میرا ڈنگ ویگ
ਆਖਿਆ ਠੀਕ ਹੋਇਆ ਆ ਸਾਹਮਣੇ ਸਭ ਤੋਂ ਸ਼ਾਦਾਬ ਦਾ ਰਸਤਾ ਹੈ ਉਹਦੀ ਚਲਣੀ ਸਭ ਨੇ ਡੰਗ ਮਾਰਿਆ ਉਹ ਸਾਵਾ ਕਚੂ ਚੁਦਰਾ ਜਨਾਬੇ ਲੁਕਮਾਨ ਨੇ ਆਪਣੀ ਸੰਬੀਲ ਅੰਦਰ ਹੱਥ ਮਾਰਿਆ ਇੱਕ ਡੱਬੀ ਕੱਢੀ ਵਿੱਚੋਂ ਕੋਈ ਸਫੂਕ ਕੱਢਿਆ ਉਸ ਦਰਖਤ ਦੀ ਜੜਾਂ ਵਿੱਚ ਛੱਡਿਆ ਜਿਹੜਾ ਦਰਖਤ ਸੜਨ ਲੱਗ ਪਿਆ ਸਫੂਫ ਸੱਟਣ ਦੀ ਦੇਰ ਆਈ ਦਰਖਤ ਦੁਬਾਰਾ ਸਾਵਾ ਹੁੰਦਾ ਨਜ਼ਰ ਆਇਆ ਉਹਦੇ ਪੱਤੇ ਸਾਵੇ ਹੋਣ ਲੱਗ ਪਏ ਦਰਖਤ ਜਵਾਨੀ ਆਵਣ ਲੱਗ ਪਈ ਸੁਣਿਆ ਏ ਹੁਣ ਸਭ ਬੋਲਿਆ ਓਏ ਲੁਕਮਾਨ ਤੂੰ ਤਾਂ ਜਾਣਦਾ ਨਾ ਕਿ ਰੱਬ ਵੀ ਹੈ ਬੋਲੋ ਸਾਰੇ ਰੱਬ ਵੀ ਹੈ ਸਭ ਸਾਹ ਆਪਣਾ ਦਰਖਤ ਸਾਰਾ ਹੋਵੇ ਬੱਚਾ ਬਿਮਾਰ ਹੋਇਆ ਇਸੇ ਲੁਕਮਾਨ ਹਕੀਮ ਦਾ ਸੁਣਿਆ ਬੱਚਾ ਲੁਕਮਾਨ ਹਕੀਮ ਦਾ ਮਰ ਗਿਆ ਚਾਰ ਦਿਨ ਗੁਜ਼ਰ ਗਏ ਪੰਜ ਗੁਜ਼ਰੇ ਸੱਤ ਗੁਜ਼ਰੇ ਜਨਾਬ ਲੁਕਮਾਨ ਨੇ ਆਪਣਾ ਹਕਮਤ ਖਾਨਾ ਚਾਇਆ ਦਰਿਆ ਦਾ ਤੁਰ ਪਏ ਕਿਉਂ ਜਿਹੜੀ ਮੇਰੀ ਹਕਮਤ ਮੇਰਾ ਬੱਚਾ ਨਹੀਂ ਬਚਾ ਸਕੀ ਮੈਂ ਰੱਖ ਕੇ ਹਕਮਤ ਖਾਨਾ ਕੀ ਕਰਨਾ ਜੰਗਲ ਦੀ ਤਰਫ ਜਾ ਰਹੇ ਅੱਗੋਂ ਸਫੈਦ ਦਾੜੀ ਵਾਲਾ ਬਜ਼ੁਰਗ ਮਿਲਿਆ ਉਹ ਲੁਕਮਾਨ ਕਿਹਦੇ ਜਾਣੇ ਹਕਮਤ ਖਾਨਾ ਦਰਿਆ ਪੁਰਦ ਕਰਨ ਚੱਲਿਆ ਦਰਿਆ ਚ ਮਗਾਵਣ ਲੱਗਾ ਕਿਉਂ ਜਾਣੇ ਮੈਂ ਬੱਚਾ ਨਹੀਂ ਬਚਾ ਸਕੀ ਮੇਰੀ ਹਕਮਤ ਮੈਂ ਰੱਖ ਕੇ ਤੇ ਕਰਨੇ ਆਮਣ ਵਾਲੇ ਤਾਰਫ ਕਰਵਾਇਆ ਓਏ ਲੁਕਮਾਨ ਮੈਂ ਇਸਰਾਈਲ ਇਲਾਜ ਹੋ ਗਿਆ ਮਰਜ਼ ਠੀਕ ਹੋ ਗਿਆ ਲਿਹਾਜ਼ਾ ਦਵਾਈ ਦਾ ਕਸੂਰ ਨਹੀਂ ਜਨਾਬ ਦੀ ਤਸ਼ਖੀਸ ਦਾ ਕਸੂਰ ਨਹੀਂ ਜਨਾਬ ਦੇ ਇਲਾਜ ਕਰਨ ਦਾ ਕਸੂਰ ਨਹੀਂ ਅਸਲ ਗੱਲ ਕਿਵੇਂ ਜਦੋਂ ਰੱਬ ਦੀ ਤਰਫੋਂ ਥੁੜ ਗਈ ਜੇ ਵੱਧੀ ਹੋਵੇ ਮੇਰਾ ਰੱਬ ਗੋਲੀਆਂ ਲੱਗ ਕੇ ਤਾਂ ਵੀ ਬੰਦਾ ਬਚਾ ਲਵੇ ਤਾਂ ਮਰਜ਼ੀ ਆਵਾ ਲੈ ਦੁਨੀਆਂ ਦਾ ਨਫ਼ਾ ਥੋੜਾ ਬੋਲੀਏ ਜ਼ਰਾ ਸਾਰੇ ਦੁਨੀਆਂ ਦਾ ਨਫ਼ਾ ਲੇਕਿਨ ਅੱਜ ਮੈਂ ਅਜੀਤ ਸਾਹਿਬ ਦੇ ਹੁਕਮ ਤੇ ਮੌਜੂਦ ਬੈਠਾ ਤਾਂ ਉਸ ਮੇਰੀ ਜਿਹੜੀ ਦਿਲਾਈ ਤੇ ਤੁਸੀਂ ਅੱਖਾਂ ਨਹੀਂ ਕਰਕੇ ਨਜਾਇਜ਼ ਪੈਦਾ ਨਾ ਤਾਂ ਦੇਖ ਵਾਰੀ ਸੁਭਾਨ ਅੱਲਾਹ ਪੜ੍ਹ ਮੈਂ ਚਾਹਨਾ ਜਿਹੜੀ ਦੇਰ ਬਵੀ ਉਹ ਤਾਂ ਉਹਨਾਂ ਨੂੰ ਯਾਦ ਕਰੀਏ ਆ ਹੋਰ ਕੋਈ ਸੁਭਾਨ ਅੱਲਾਹ ਮੇਰਾ ਪੈਟਰੋਲ ਨਹੀਂ ਮੈਂ ਇੱਕ ਦੋ ਵਾਰ ਤਜਰਬਾ ਕੀਤਾ ਪੰਪ ਤੇ ਮੰਨ ਕੇ ਮੈਂ ਆਖਿਆ ਮੈਂ ਗਿਆ ਮਹਿਫਿਲ ਤੇ ਉਹਨਾਂ ਮੈਨੂੰ ਦੋ ਮੁਸਾਰੀ ਸੁਭਾਨ ਅੱਲਾਹ ਸੁਣਾਈ ਤੇ ਮੈਂ ਪੈਟਰੋਲ ਬਾਅਦ ਉਹ ਸੁਭਾਨ ਅੱਲਾਹ ਦੋ ਨਾਲ ਕਰਾਂ ਪੈਸੇ ਪੈਸਿਆਂ ਦਾ ਮਤਾ ਦੁਨੀਆ ਕਲੀਲ ਉਹ ਕੋ ਮਿਆਦ
ہر رب نے ایک سردار بٹھا ہے فرمایا بکھیا ہے تن پتھروں کی بناوٹ پتھروں کی مضبوطی تناز ہے میرے رب نے آسمان پتھر برسائے محلہ تباہ ہو گئے برباد ہو گئے ساری قوم مٹ گئی مر جانے ہر شے تھائی رہ جائے گی تے پتہ ہی تیرے کم کیڑی شے آئے گی فرمایا تیرے کم وہ مال آئے گا جڑا تے اللہ دے گھر تے اللہ دی راہ تے پہلے دے چھوڑے جڑا رہ گیا وہ وراثت ہے وہ بچیاں دا مال ہے اولاد دا مال ہے لگدیاں دا مال ہے بیٹیاں دا مال ہے تیرا وہ مال ہے کہ مسجد غوثیہ بندی پی آئی اتنے تو سے سرمایا لایا کوئی غریب دروازے تے آیا اس نو تو اللہ دے نام تے لوٹایا اوے کوئی چیز جڑی بھی آئی رب دے نام دا سوال ہوندا گیا تسی دیندے گے وہی تیرا مال ہے حاضرین کرامی آج کوئی پٹے کو بٹا جگیردار ہو سی کتنا زیادہ ہو سی ایک پنڈ کا مالک دو گراؤنڈ کا مالک تین کا مالک پورے پاکستان کا مالک تو کوئی نہیں پاکستان چھوڑو پورے پنجاب کا کلا مالک تو کوئی نہیں پورے اتراکھنڈ کا مالک کوئی نہیں چپے چپے دا مالک وکر وٹ کے آکڑ تین میں ہارون رشید کی گل سنا اسلامی دنیا کا ایسا بادشاہ نہیں آیا ہاں یاد رکھنا ایسا بادشاہ نہیں آیا یہ سائنسی ترقی دا آغاز ہارون الرشید دا دور ہے ایسا کامیاب ترین دور ہے خلفائے راشدین تو بعد اج تک جدی مثال دتی جا رہی ہے ہارون الرشید دا دور ہے جناب نے لیا پتہ ہے نہیں دے دو بیٹے آئے ایک دا نام مامون آئی ایک دا نام امین آئی اپنے استاد جتیاں چاہ کے کھڑے شہزادے تیری تربیت ٹھیک نہیں اپنے کپڑے صاف کر کے تیری جتیاں تیرے اگے رکھتے لگتا تیری تربیت کی کمی ہارون الرشید کا بیٹا ہارون الرشید کا بیٹا تسا دسیا سونے والا جی مامون تے امین ایک اللہ دے ولی ہیں بغداد دے جوان ہیں انہاں دے گھر دا کوئی کام ہے کوئی مدد نہ کرا رہے وہ گئے بغداد چوک جی ہون تے
ਸਾਰੇ ਕੰਟਰੋਲ ਚੌਂਕ ਵਿੱਚ ਦਾ ਬਾਤ ਮਜ਼ਦੂਰ ਸਵੇਰੇ ਬੈਠੋ ਮੇਰੇ ਮਿਸਤਰੀ ਬੈਠੋ ਜਿਹਨੂੰ ਜਿਹੜਾ ਲੋੜ ਹੈ ਮਰਜ਼ੀ ਲੈ ਆਓ ਹੋ ਗਿਆ ਅੱਲਾਹ ਦੇ ਵਲੀ ਗਏ ਉਹਨਾਂ ਤੱਕਿਆ ਉਹਨਾਂ ਕਹਿੰਦੇ ਸਾਰੇ ਬੁੱਢੇ ਬੁੱਢੇ ਮਿਸਤਰੀ ਮਜ਼ਦੂਰ ਨੇ ਇੱਕ ਜਵਾਨ ਬੈਠੇ ਉਹਨਾਂ ਕਹੇ ਜਵਾਨ ਮਜ਼ਦੂਰੀ ਕਰ ਸਕ ਉਹ ਸਰ ਕਦੀ ਮਜ਼ਦੂਰੀ ਤਾਂ ਮੈਂ ਕਰਨਾ ਪਰ ਮੇਰੀਆਂ ਕੋਈ ਸ਼ਰਤਾਂ ਨਹੀਂ ਹੋਈ ਮੇਰੀਆਂ ਕੋਈ ਸ਼ਰਤਾਂ ਵੀ ਹੈ ਹਾਲਾਂਕਿ ਕੰਮ ਕਰਾਉਣ ਵਾਲੇ ਸ਼ਰਤਾਂ ਲੈ ਲਓਗੇ ਜਾਂ ਕੰਮ ਕਰਨ ਵਾਲੇ ਜੀ ਸਾਡੇ ਕੋਲ ਤਾਂ ਨਿਜ਼ਾਮ ਥੋੜ੍ਹਾ ਜਿਹਾ ਹੋਰ ਹੈ ਹਾਂਜੀ ਕਿਹੜੀਆਂ ਸ਼ਰਤਾਂ ਨੇ ਸ਼ਰਤਾਂ ਸੁਣਾ ਉਸ ਕਹਿੰਦੀ ਸ਼ਰਤਾਂ ਹੀ ਹਨ ਬਾਈ ਸਭ ਤੋਂ ਪਹਿਲੀ ਗੱਲ ਤੇਰੇ ਨਮਾਜ਼ ਦਾ ਟਾਈਮ ਉਸੇ ਤੋਂ ਮੈਂ ਰੋਕ ਨੂੰ ਸ਼ਰਤਾਂ ਮੈਂ ਅੱਲਾਹ ਦੀ ਯਾਦ ਕਰੂੰ ਅਗਰ ਉਸ ਟਾਈਮ ਦਿਹਾੜੀ ਭਾਵੇਂ ਪੰਜ ਦਿਨ ਪਈ ਚੱਲਦੀ ਆਈ ਭਾਵੇਂ ਛੇ ਆਈ ਭਾਵੇਂ ਸੱਤ ਆਈ ਉਸ ਕਹ ਮੈਂ ਚਾਰ ਕਦਮ ਦਿਹਾੜੀ ਲੈ ਗਿਆ ਠੀਕ ਨਹੀਂ ਤੇ ਤੀਸਰਾ ਸ਼ਰਤ ਮੇਰੇ ਕਿਸੇ ਕੰਮ ਤੇ ਸਵਾਲ ਨਹੀਂ ਕਰ ਸਕਦਾ ਮੇਰੀ ਕਿਸੇ ਗੱਲ ਤੋਂ ਤੁਸੀਂ ਸਵਾਲ ਨਹੀਂ ਕਰ ਸਕਦੇ ਇਹ ਗੱਲਾਂ ਹੋ ਗਈਆਂ ਚਲੇ ਗਏ ਉਹਨਾਂ ਕਹੀ ਕੰਮ ਆਪਣਾ ਦੱਸੋ ਕਿਹੜਾ ਕੰਮ ਹੈ ਉਹ ਅੱਲਾਹ ਦੇ ਵਲੀ ਆ ਕੇ ਨੇ ਬਈ ਉਹ ਜਿਹੜਾ ਦੋ ਦੋ ਮਜ਼ਦੂਰ ਕੰਮ ਕਰਦਾ ਹੈ ਤਰੇ ਕਰਦਾ ਉਸ ਨੌਜਵਾਨ ਨੇ ਇਕੱਲਿਆਂ ਇਕਣਾ ਕੰਮ ਕੀਤਾ ਰੋਟੀ ਦਾ ਵਕਤ ਆਇਆ ਉਸ ਕਹਾ ਜੀ ਮੈਂ ਰੋਟੀ ਨਹੀਂ ਖਾਣੀ ਨਮਾਜ਼ ਦਾ ਵਕਤ ਆਇਆ ਉਹ ਜਾਮਣ ਲੱਗਾ ਮੈਂ ਕਿਹਾ ਕਿਹਦੇ ਉਸ ਕਹਾ ਫਿਰ ਨਹੀਂ ਸੁਣਿਆ ਕਿ ਅੱਲਾਹ ਤਾਲਾ ਦਾ ਨਾਂ ਬੁਲੰਦ ਹੋ ਗਿਆ ਮੈਨੂੰ ਬੁਲਾ ਲਿਆ ਗਿਆ ਮੈਂ ਚੱਲਿਆ ਤੈਨੂੰ ਮੈਂ ਪਹਿਲਾਂ ਦੱਸਿਆ ਕਿ ਤੂੰ ਮੈਨੂੰ ਰੋਕ ਨਹੀਂ ਸਕਦਾ ਸ਼ਾਮ ਦਾ ਵਕਤ ਆਇਆ ਉਹ ਦਿਹਾੜੀ ਦੇਵਣ ਲੱਗੀ ਉਹ ਦੌਰ ਦੇ ਮੁਤਾਬਿਕ ਛੇ ਸੱਤ ਜਿਹੜੀ ਵੀ ਆਈ ਉਹਨਾਂ ਕਹਿੰਦੀ ਮੈਂ ਚਾਹ ਨਹੀਂ ਸਕਦਾ ਅਜੀਬ ਗੱਲ ਹੈ ਕੰਮ ਤੇ ਸਾਰਿਆਂ ਨਾਲ ਸੋਹਣਾ ਕੀਤੀ ਚੋਖਾ ਕੀਤਾ ਤੇ ਦਿਹਾੜੀ ਥੋੜ੍ਹੀ ਉਸ ਕਹਾ ਸਰ ਪਹਿਲੀ ਸ਼ਰਤ ਮੈਂ ਇਹ ਰੱਖਿਆ ਕਿ ਸਵਾਲ ਨਹੀਂ ਕਰਾਂ ਜਿਹੜੀ ਗੱਲ ਮੈਂ ਕਹੂੰ ਕਰਨੀ ਨੇ ਉਹਨਾਂ ਮੇਰੀ ਦਿਹਾੜੀ ਮੈਨੂੰ ਦਿਓ ਚਲਾ ਗਿਆ ਨੌਜਵਾਨ ਇੰਤਹਾਈ ਖੂਬਸੂਰਤ ਖੂਬ ਰੂ ਜਵਾਨ ਫਿਰ ਗਏ ਗਏ ਤਾਂ ਕੋਈ ਜਵਾਨ ਕੋਈ ਨਾ ਪੁੱਛੇ ਬਾਕੀ ਮਿਸਤਰੀ ਮਜ਼ਦੂਰਾਂ ਕੋਲ ਕੋਈ ਜਵਾਨ ਨਹੀਂ ਆਇਆ ਉਹਨਾਂ ਕਹਾ ਸਰ ਉਹ ਸਿਰਫ ਹਫ਼ਤੇ ਦਿਹਾੜੇ ਮਜ਼ਦੂਰੀ ਕਰ ਲੈ ਸਿਰਫ ਹਫ਼ਤੇ ਦਿਹਾੜੇ ਮਜ਼ਦੂਰੀ ਕਰਦਾ ਆਖਦੇ ਮੈਂ ਵੀ ਹੋਰ ਕੋਈ ਮਜ਼ਦੂਰ ਬਾਤ ਨਾ ਲਿਆ ਮੈਂ ਵੀ ਇੰਤਜ਼ਾਰ ਕੀਤਾ ਹਫ਼ਤਾ ਆਇਆ ਮੈਂ ਫਿਰ ਗਿਆ ਵੇਖ ਕੇ ਜਵਾਨ ਫਿਰ ਉਹਨਾਂ ਕਹਾ ਸਰ ਮਜ਼ਦੂਰੀ ਕਰਨੀ ਉਹਨਾਂ ਕਹਾ ਜੀ ਕਰ ਸਰ ਪਰ ਮੇਰੀਆਂ ਸ਼ਰਤਾਂ ਯਾਦ ਹਨ ਉਸ ਉੱਤੇ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਲੈ ਤੀਸਰੇ ਹਫ਼ਤੇ ਦੀ ਚੌਥੇ ਮੈਂ ਗਿਆ ਮੈਂ ਥੱਕਿਆ ਕਿ ਜਵਾਨ ਅੱਜ ਹਫ਼ਤੇ ਦਾ ਵੀ ਕੋਈ ਨਹੀਂ ਪੁੱਛ ਰਿਹਾ ਕਿ ਹਫ਼ਤੇ ਦਾ ਜਵਾਨ ਨਹੀਂ ਆਇਆ ਉਹਨਾਂ ਦੱਸਿਆ ਉਹਨਾਂ ਕਹਾ ਜੀ ਮੈਂ ਜਵਾਨ ਬਿਮਾਰ ਹੈ ਇਸ ਵਾਸਤੇ ਨਹੀਂ ਆਇਆ ਉਹ ਆਖਦੇ ਵੀ ਮੈਂ ਉਹਨਾਂ ਕੋਲ ਮਕਾਨ ਦਾ ਰਾਹ ਪੁੱਛਿਆ ਮਕਾਨ ਦਾ ਰਾਹ ਪੁੱਛ ਕੇ ਮੈਂ ਗਿਆ ਮੈਂ ਕਿਹਾ ਦਰਵਾਜ਼ਾ ਖਟਖਟਾਇਆ ਤਾਂ ਨਾ ਕਿ ਜਨਾਬ ਫਲਾਣੇ ਸ਼ਖਸ ਹੋ ਫਲਾਣੇ ਹੋ ਨਾ ਜਿਹੜੇ ਜੀ ਆ ਜਿਹੜੇ ਮੈਨੂੰ ਪਤਾ ਹੈ ਤੂੰ ਸਾਸ ਹੋ ਮੈਂ ਦਰਵਾਜ਼ਾ ਖੁੱਲ੍ਹਾ ਰੱਖਿਆ ਦਰਵਾਜ਼ਾ ਖੋਲ੍ਹੋ ਅੰਦਰ ਆ ਜਾਓ ਅੰਦਰ ਪਹੁੰਚੇ ਉਹ ਬਿਮਾਰ ਹੈ ਉਹਨਾਂ ਪਾਣੀ ਛਾਣੀ ਪਿਲਾਇਆ ਕੋਈ ਦਵਾਈ ਦੇਵਣ ਦੀ ਕੋਸ਼ਿਸ਼ ਕੀਤੀ ਉਹਨਾਂ ਕਹਾ ਨਹੀਂ ਇਸ ਚੀਜ਼ ਦੀ ਜ਼ਰੂਰਤ ਨਹੀਂ ਉਹਨਾਂ ਕਹਾ ਹੁਣ ਕੋਈ ਸਵਾਲ ਕਰਾਂ ਮੇਰੇ ਸਵਾਲਾਂ ਦੇ ਜਵਾਬ ਦੇ ਸੋ ਨਾ ਕਰੀ ਹੁਣ ਤੁਸੀਂ ਘਰ ਲਓ ਸਵਾਲ ਉਹਨਾਂ ਸਵਾਲ ਕੀਤੇ ਉਹਨਾਂ ਕਹਿੰਦੀ ਹਫ਼ਤਾ ਦਾੜੇ ਹੀ ਮਜ਼ਦੂਰੀ ਕਿਉਂ ਅੱਗੇ ਪਿੱਛੇ ਕਿਉਂ ਨਾ ਉਹਨਾਂ ਕਹਿੰਦੀ ਦੇਖ ਦਾੜੇ ਮੈਂ ਕਮਾਉਣਾ ਛੀ ਦਾੜੇ ਮੈਂ ਆਪਣੇ ਰੱਬ ਦੀ ਬਾਰਗਾਹ ਚ ਹਾਜ਼ਰ ਹੋਣਾ ਹੁਣ ਅੱਜ ਦੀਆਂ ਗੱਲਾਂ ਉਹ ਬਾਕੀ ਇੰਜੀਨੀਅਰ ਮਿਲਦੇ ਮਿਲਦੇ ਜਾਂ ਕਦੇ ਤੋਤਾ ਦੇਣ ਬਾਬਾ ਵਿੱਚ ਸ਼ਹੀ ਕੋਈ ਨਹੀਂ ਉਹਨੇ ਗੱਲਾਂ ਕਿਸੇ ਨੂੰ ਦੱਸੋ ਤਾਂ ਉਹ ਅਗਲੇ ਆਦਮੀ ਪਹਿਲਾਂ ਹੈ ਉਹ ਬਾਤ ਭੁੱਖੇ ਰਹਿੰਦੇ ਹਨ ਤੇ ਬਾਤ ਉਹ ਗੁਜ਼ਾਰਾ ਕਿਵੇਂ ਕਰਨਾ ਹੈ ਤੁਹਾਡੇ ਮੇਰੇ ਬਾਬੇ ਦਾਦੇ ਉਹ ਆਪਣੇ ਹੱਥਾਂ ਨਾਲ ਹਲ ਵਹਾ ਕੇ ਵੀ ਮਸਲਾਂ ਪਾਲੀਆਂ ਉਹਨਾਂ ਅੱਜ ਆ ਦਿਨ ਜਦ ਤੱਕ ਆਪ ਦੋ ਜੋਬ ਨਹੀਂ ਕਰੇਂਗੇ ਇੱਕ ਆਪ ਵੀ ਸਰਕਾਰੀ ਹੋਈ ਪ੍ਰਾਈਵੇਟ ਹੋ ਜਦ ਤੱਕ ਆਪ ਦੋ ਦਾ ਕੰਮ ਨਹੀਂ ਕਰੇਂਗੇ ਬਈ ਆਪ ਸਰਵਾਈਵ ਨਹੀਂ ਕਰ ਸਕਦੇ ਹੁਣ ਜਿੱਥੇ ਪੈਟਰੋਲ ਵੀ ਚਲੇ ਗਏ ਜਿੱਥੇ ਹਾਲਾਤ ਜਾ ਰਹੇ ਉੱਥੇ ਵਾਕਈ ਗੱਲ ਨਹੀਂ ਆ ਰੋਦੀ ਲੇਕਿਨ ਉਹ ਜਵਾਨ ਦੀ ਮੈਂ ਜਿਹੜੀ ਬਾਤ ਰਸ ਕਰ ਰਿਹਾ ਕਹਿੰਦਾ ਜੀ ਮੈਂ ਸਿਰਫ ਹਫ਼ਤੇ ਨਹੀਂ ਸਕੋ ਕਰਦਾ ਹਫ਼ਤੇ ਦੇ ਦਾੜੇ ਕਮੈਂਟ ਬਾਕੀ ਛੇ ਦਿਨ ਆਪਣੇ ਰੱਬ ਨੂੰ ਯਾਦ ਕਰੂੰਗਾ ਜਾਣੀ ਯਾਰ ਬਾਕੀ 7 ਰੁਪਏ 8 ਰੁਪਏ ਲੈਣੇ ਤੂੰ ਚਾਰ ਉਸ ਅੱਗੇ ਜੀ ਮੇਰਾ ਚੋਂ ਚ ਗੁਜ਼ਾਰਾ ਹੁੰਦਾ ਮੈਂ 5 ਕਿਉਂ ਲਵਾਂ ਮੈਂ 6 ਕਿਉਂ ਲਵਾਂ ਮੈਂ 7 ਕਿਉਂ ਲਵਾਂ ਮੈਂ 8 ਰੁਪਏ ਇਹ ਗੱਲਾਂ ਹੁੰਦੀਆਂ ਨਹੀਂ ਉਹਨਾਂ ਕਹਿ ਗੱਲ ਸੁਣੋ ਜੀ ਮੇਰਾ ਦੁਨੀਆ ਤੋਂ ਜਾਣ ਦਾ ਵਕਤ ਕਰੀਬ ਹੈ ਮੈਂ ਲੁਕਿਆ ਆਪਣੇ ਰੱਬ ਨਾਲ ਮੁਲਾਕਾਤ ਕਰਨੀ ਮੇਰੇ ਕੋਲ ਇੱਕ ਨਿਸ਼ਾਨੀ ਹੈ ਜੀ ਇੱਕ ਅੰਗੂਠੀ ਹੈ ਇਹ ਬਾਦਸ਼ਾਹ ਵਕਤ ਹਰੂਨ ਰਸ਼ੀਦ ਨੂੰ ਮੇਰੇ ਮਰਨ ਤੋਂ ਬਾਅਦ ਦੇਣਾ ਇਹ ਗੱਲ ਹੋ ਰਹੀ ਮੇਰਾ ਮੌਤ ਤਾਂ ਦੱਸਣਾ ਕਿਸੇ ਨੂੰ ਲੁਕਿਆ ਆਣ ਕੇ ਮੇਰਾ ਜਨਾਜ਼ਾ ਵੀ ਪੜ੍ਹਨਾ ਹੈ ਮੈਨੂੰ ਦਫਨਾਉਣਾ ਵੀ ਉਹ ਅੱਲਾਹ ਦੇ ਵਲੀ ਫਰਮਾਨੇ ਨਾਲ ਸੀ ਚਲੇ ਗਿਆ ਸੁਣਨ ਨੂੰ ਕੱਲਿਆਂ ਛੋੜ ਦਿੱਤਾ ਮੈਂ ਉਹ ਅੰਗੂਠੀ ਵੀ ਲੈ ਲਈ ਸੀਗੇ ਕੋਈ ਕੁਛ ਦੇਰ ਬਾਅਦ 1 ਘੰਟੇ ਬਾਅਦ ਜਾਂ 2 ਘੰਟੇ ਬਾਅਦ ਜਾਂ 3 ਘੰਟੇ ਬਾਅਦ ਮੈਂ ਇਹਨਾਂ 3 ਬੰਦੇ ਆਪਣੇ ਨਾਲ ਇਸ ਤੋਂ ਲੈ ਲਏ ਹੁਣ ਲੁਕਿਆ ਮੈਂ ਬਈਅਤ ਕਿਵੇਂ ਚ ਐਸਾ ਸੰਭਲੇ ਸਾਂ ਉਹ 3 ਬੰਦੇ ਲੈ ਕੇ ਉੱਥੇ ਪਹੁੰਚਿਆ ਸਨ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਖੁਸ਼ਬੂਆਂ ਦੇ ਗੁੱਲੇ ਪਏ ਆਉਂਦੇ ਮੈਨੂੰ ਪਤਾ ਲੱਗ ਗਿਆ ਕਿ ਉਹਨਾਂ ਦੀ ਰੂਹ ਪਰਵਾਜ਼ ਕਰ ਗਈ ਮੈਂ ਗਿਆ ਤੇ ਜਵਾਨ ਇੰਤਕਾਲ ਕਰ ਚੁੱਕਾ ਅਸਾਂ ਜਵਾਨ ਨੂੰ ਗੁਸਲ ਦਿੱਤਾ ਕਫਨ ਪਹਿਨਾਇਆ ਕਫਨ ਪਹਿਨਾ ਕੇ ਮੰਜੀ ਚਾ ਕੇ ਦਰਵਾਜ਼ੇ ਤੇ ਪਹੁੰਚੇ ਤੇ ਪੂਰਾ ਬਗਦਾਦ ਸ਼ਹਿਰ ਬਾਹਰ ਆਇਆ ਅਸਾਂ ਦੱਸਿਆ ਵੀ ਨਹੀਂ ਕਿਸੇ ਨੂੰ ਵੀ ਅਸਾਂ ਇਤਲਾਹ ਨਹੀਂ ਦਿੱਤੀ ਖੈਰ ਜਨਾਜ਼ਾ ਹੋ ਗਿਆ ਚੰਦ ਦਿਨਾਂ ਤੋਂ ਬਾਅਦ
ਹਾਂ ਜਦੋਂ ਨੌਜਵਾਨ ਇਹ ਆਖਿਆ ਜਿਹਦਾ ਤੁਸੀਂ ਰਹਿਸੋ ਨਾ ਬਾਦਸ਼ਾਹ ਕੋਲ ਹਰੂਨ ਰਸ਼ੀਦ ਕੋਲ ਉਹ ਤੁਹਾਨੂੰ ਆਪਣੇ ਦਰਬਾਰ ਬਾਰਿਆਬੀ ਦੀ ਇਜਾਜ਼ਤ ਨਾ ਦੇ ਸਕ ਲੇਕਿਨ ਤੁਸੀਂ ਨਹੀਂ ਕਰਨਾ ਹੈ ਤੇ ਆਖਣਾ ਵੀ ਤੇਰੀ ਇੱਕ ਨਿਸ਼ਾਨੀ ਮੇਰੇ ਕੋਲ ਮੈਂ ਨਾ ਬਣਦਾ ਫਿਰ ਉਹ ਬੁਲਾ ਲੈ ਠੀਕ ਹੈ ਉਹ ਗੁੰਜੀਆਰ ਬਣਿਆ ਇਹਨਾਂ ਕਿ ਮੈਂਬਰ ਆਉਣ ਦੀ ਇਜਾਜ਼ਤ ਚਾਹੁੰਦਾ ਮੈਂ ਕਿ ਨਹੀਂ ਇਹਨਾਂ ਕਿ ਨਾ ਦਿੱਕ ਨਿਸ਼ਾਨੀ ਮੇਰੇ ਕੋਲ ਉਹਨਾਂ ਕਹਾ ਜਾਓ ਕਿ ਇਹਨਾਂ ਗੁੱਠੀ ਕੱਢ ਕੇ ਦਿਖਾਈ ਜਾਣੀ ਦੀ ਇੱਕ ਨੌਜਵਾਨ ਆਈ ਕਿ ਗੁੱਠ ਉਸਮਨ ਦੇ ਪੇ ਮਨ ਤੋਂ ਪਹਿਲੇ ਮੈਂ ਇਹ ਹਰੂਨ ਰਸ਼ੀਦ ਨੂੰ ਜਾਣ ਤੋਂ ਬਾਦਸ਼ਾਹ ਨੂੰ ਉਸ ਅੰਗੂਠੀ ਵਿੱਚੋਂ ਵੀ ਰੋ ਪਿਆ ਉਸ ਆ ਕੇ ਜਵਾਨ ਕੇ ਤੋ ਸਕਾ ਜੀ ਮਰ ਗਏ ਸਗੋਂ ਕਿਸ ਹਾਲ ਵਿੱਚ ਪਹੁੰਚਾ ਸਕਦਾ ਇਤਨੇ ਸੋਹਣੇ ਹਾਲ ਵਿੱਚ ਪਹੁੰਚ ਗਏ ਰੂਹ ਪਰਵਾਜ਼ ਕੀਤੇ ਉਹਦਾ ਘਰ ਖੁਸ਼ਬੂਆਂ ਦੇ ਹੁੱਲਿਆਂ ਨਾਲ ਮੁਅੱਤਰ ਆਈ ਕਿ ਦੱਸਾਂ ਤੈਨੂੰ ਮੈਂ ਬਾਦਸ਼ਾਹ ਤੂੰ ਕੈਸਾ ਨੌਜਵਾਨ ਆਈ ਤੂੰ ਕੈਸੀ ਸ਼ਾਨ ਦਾ ਮਾਲਿਕ ਆਈ ਕੈਸੀ ਇੱਜ਼ਤ ਦਾ ਕੈਸੀ ਅਜ਼ਮਤ ਦਾ ਮਾਲਿਕ ਆਈ ਉਹ ਰੋਵੇ ਬਾਦਸ਼ਾਹ ਇਹ ਅੱਲਾ ਦੇ ਬਲੀ ਹੈਰਾਨ ਨਾ ਉਹਦੀ ਸਮਝ ਆਈ ਨਾ ਉਹਦੀ ਸਮਝ ਪਈ ਆਉਂਦੀ ਹੈ ਬਾਦਸ਼ਾਹ ਦੀ ਸਕੋ ਦੱਸੋ ਤੇ ਸਹੀ ਉਸ ਆ ਕੇ ਸੁਣ ਉਹ ਮੇਰਾ ਬੇਟਾ ਆਈ